प्यारे बहन भाइयों, अस्सलामु अलैकुम। मैं उम्मीद करता हूँ कि आप सभी बहन भाई अल्लाह ताला के फजल और कर्म के साथ ठीक ठाक होंगे। और मेरी दुआ है कि अल्लाह ताला मेरे सभी बहन भाइयों को खुश रखे, आबाद रखे। इस दुआ के साथ अपनी आज की वीडियो करते हैं शुरू। और वीडियो शुरू करने से पहले जो दोस्त हमारे चैनल पर नए हैं, जिन्होंने अभी तक वासवीर चैनल को सब्सक्राइब नहीं किया, तो काइंडली सब्सक्राइब कर लें। अगर हमारे चैनल को सब्सक्राइब किया तो साथ में घंटे के बटन को जरूर प्रेस करें, ताकि हम जो भी नई वीडियो बनाएंगे उसका नोटिफिकेशन आपको बर वक्त मिलता रहेगा। अगर साड़ी आज की वीडियो साढ़े बहन बहन अच्छी लगी, उसमें लाइक और शेयर करियो। तो अपनी आज की वीडियो कर दे शुरू। अभी आप इस मेरा घर पहुंचे आए हैं, वो सुनो बच कितना हाल चाल है। मेरी धी रानी भी मेरे को आगे सदके जावा, मैं बड़ी नाइस बेटी है मेरी। नोटा हो सुना चाचू, तबीयत कैसी? चाचू जी सुते हुए अल्लाह सेहत तंदुरुस्ती देवे। अदर नूर दादे बुरी खिदमत कर दे पाए। माशाल्लाह भी माशाल्लाह, बड़ी बीबी धी रानी है। माशाल्लाह भी माशाल्लाह। अच्छा अच्छा बाजी, अल्लाह चाचू नूं सेहत तंदुरुस्ती देवे। साडा माशाल्लाह काम मुक गया सी, कणक नूं पानी लगा लिया खाद पा के, अल्लाह खैर करे स्प्रे च तां देर आ, ते मैं हुण हो गया वेला। जां तां फियाज़ भाई आ कि चाचू दी भाई नाल खिदमत करवाउणगे, ते फियाज़ भाई दा अपने भी कोई गला वगैरह खराब हुई तबीयत नहीं ठीक, नहीं तां फिर मैं खुद आवांगा ते मैं चाचू दी खुद खिदमत करांगा। ते भाई कला तंग हुंदा नाल तुहानूं फिर से मेरी एक बड़ा मरीज सामना बड़ा मसला ना ले। मेरे को तो उठाया भी नहीं जांदा। हां जी फिर हां जी फिर खुराक देनी, सो होर मालिश वगैरह करनी चाचू उन्होंने घुटना वास्ते ना। ते भाई कला दा थोड़ा ना, फिर अल्लाह खैर करे फिर मैं खुद आऊंगा। मैं लाख ने चार दिन कम कुम सी मका लिया वास्ते गए सी, ते हॉस्पिटल में तीन चार दिन चाचू जी उन्होंने नारे आए, ते बाद च फिर पानी लगाने से खाद पौनी सी, इसलिए फिर मैं घर चला गया सी। अल्लाह करे राती पानी भी लग गया, खाद वाला काम भी मुक गया है। तो अज एक होर जरूरी काम जा रहे हैं, बड़ा जरूरी काम वो करने तो बाद फिर वो भी कर लई है। तो उस तो बाद फिर अल्लाह खैर करे मैं हुण आ जाना ऑफिस मेरा हुणा कोई इत्थे वी चाचू जी दी भाई सलां दे नाल रल के खिदमत करांगे, नाले अच्छी तरह चाचू जी उन्होंने मालिश वगैरह करांगे। तो अल्लाह चाचू पाक नूं सेहत तंदुरुस्ती अता फरमाए, तो चाचू दी खिदमत करांगे इंशाअल्लाह। अच्छा बाजी, ते मैं हुण जा रहा अल्लाह करे मैं जरूरी काम, दुआ करके मेरा काम हो जाए जिहड़ा काम मैं जा रहा है। ते उस तो बाद फिर मैं घर चक्कर ला के ना फिर मैं आ जाऊंगा, ते फिर चाचू जी ना रल मिल के खिदमत करांगे। ते अल्लाह पाक करे चाचू सेहत तंदुरुस्त हो जाएंगे। हैं हुण सानूं इजाजत दिओ, असीं जा रहे हैं, मैनूं जल्दी आ ते फिर बाद चक्कर लाऊंगा मैं। ठीक है दनूर? हाँ जी मामू आ जाएगा थोड़े कोल, फिर रल के असीं दादी अब्बू दी खिदमत करांगे। हैं अच्छा भी जिहड़ा मैं जरूरी काम जाना सी उह काम मेरा हो गया, तो मैं कहे टाइम काफी घर फिर जावांगे। पहला चाचू जी को खिदमत कर दें, भाई भी घर हानी है। चल बस इतने ठीक है। चलो चाचू जी बैठिए। चाचू जी हम बहन से ला गया, आंटी जी हम लैके मैं सी, मैं चलो मैं चाचू के कपड़े ना चेंज करा देना है, तो नाले चाचू ने दबा दबू देना है, इस तरह चाचू जी कुछ अच्छा महसूस करेंगे। और सुना चाचू जी सेहत तबीयत कोई फर्क पिया? एक तो मक्खियां बड़िया मार को, तो मक्खियां उड़ा चा दादे बू तो। हाँ मक्खियां बहुत आ गई। अच्छा बैठी चाचू ने कड़ी चीज कड़ी चीज चाचू जी खा गए? बस दूध दिने आ ते सेब दा जूस दिने आ। अच्छा हां जी। तो जखनी वगैरह उन्ने के नहीं दे? जखनी हुन मेरा दादा भी देई बना के ना ठंडिया चीजा दे के खंगदे आ। हां उन्ने ना इन्ने खांसी हो जानी वाली छाती जमनी। हां ते ओ गर्म हुंदी एक ताकतवर हुंदी है। हां जी क्योंकि उदो सर्दी रहंदा जूस गर्मियां ते बेहतर रहंदा, लेकिन सर्दियां ज्यादा बेहतर रहेगी। नहीं मैं कहंदी सी मैं के हुन जखनी बना के देईए दुध दिन ठंडिया चीजा फिर रात खंग दे। साडे हले है पिया वासी लिया सी ना, तो फिर डॉक्टर ने कहा सी नहीं बर्दाश्त कर दे रहे ना दो बना के, हले दो पैकेट पे बाद दे विच देखांगे। नहीं ओ किले कुल वाले में ना जखनी वास ज्यादा बेहतर रहंदा है, ज्यादा वजनी कुकड़ा हो तो फिर गालना बड़ा मुश्किल हो जांदा ना। सुनो हां जी ते ओ मैं पता करांगा फिर ना, अगर मिल गए फिर मैं ले आके भेज जांगा, फिर उन्हें दस दूंगी जखनी बनाना दे। चलो सही है। हां जी मम्मी पूछ देना मेरा काम हो गया फिर मैं आ जाना है, ते फिर ना रल के दस दूंगी खिदमत करांगे नाले। अच्छा जखनी बनाना दस नु वाहू करावा करांगे उसने दस ना जल्दी फिट हो जाएंगे। सही ठीक भैया
ਮੁਲਤਾਨ ਨੂੰ ਆਂਟੀ ਦੇ ਟੀਕਾ ਲੈ ਕੇ ਸੋ ਲਾਉਣ ਗਿਆ ਹੋਇਆ ਤੇ ਚਲੋ ਬਾਈ ਕਹਿੰਦੇ ਤੁਸੀਂ ਆ ਜਾਓ ਝੱਟ ਤੁਸੀਂ ਝੱਟ ਦਾ ਖਿਆਲ ਰੱਖਿਓ ਤੇ ਮੈਂ ਵੈਸੇ ਵੀ ਕਾਫੀ ਹੋਣਾ ਸੀ ਨਾਲੇ ਚਲੋ ਮੈਂ ਜਾ ਜਾਂਦਾ ਅਤੇ ਅੱਲਾ ਖੇਰ ਕਰੇ ਜਿਹੜਾ ਕੰਮ ਹੋਇਆ ਸੀ ਮੇਰਾ ਐਵੇਂ ਹੋ ਗਿਆ ਅਤੇ ਆਫਿਸ ਮੇਰਾ ਛੋੜੀ ਸਾਰ ਮੈਂ ਉਧਰ ਰਹਿਣ ਨੂੰ ਆ ਗਿਆ ਅਤੇ ਮੈਂ ਕਿਹਾ ਚਾਚ ਨੂੰ ਦਮਾਉਂਦੇ ਵਗੈਰਾ ਆ ਅਤੇ ਬਾਅਦ 'ਚ ਫਿਰ ਬਾਈ ਆ ਜਾਣਗੇ ਅਤੇ ਫਿਰ ਗੱਲ ਸ਼ਾਮੀ ਜਾਵਾਂਗੇ ਚਲੇ ਜਾਵਾਂਗੇ ਅਭੀ ਚਾਚੂ ਜੀ ਨੂੰ ਅੱਛੀ ਤਰ੍ਹਾਂ ਮੈਂ ਦਬਾਇਆ ਚਾਚੂ ਜੀ ਮਲਚ ਕੀਤੀ ਚਾਚੂ ਜੀ ਨੂੰ ਹੈਗੀ ਨੀਂਦ ਹੁਣ ਚਾਚੂ ਜੀ ਦਿੱਤਾ ਲੰਮਾ ਪਾਕ ਸਲਾਹ ਅਤੇ ਮੱਖੀਆਂ ਬਹੁਤ ਤੰਗ ਕਰਦੀਆਂ ਸੀ ਮੱਖੀਆਂ ਇੱਥੇ ਬਹੁਤ ਆ ਜਿਸ ਕਰਕੇ ਇਸ ਲਈ ਚਾਚੂ ਜੀ ਉੱਪਰ ਚਾਦਰ ਪਾ ਦਿੱਤੀ ਕਿ ਚਾਚੂ ਨੂੰ ਮੱਖੀਆਂ ਤੰਗ ਨਾ ਕਰ ਸਕਣ ਅਤੇ ਹੁਣ ਮੈਂ ਜਾ ਰਿਹਾ ਘਰ ਘਰ ਵੀ ਮੈਨੂੰ ਕੋਈ ਕੰਮ ਕਰ ਆ ਉਸ ਤੋਂ ਬਾਅਦ ਅੱਲਾ ਖੈਰ ਕਰੇ ਮੈਂ ਆ ਜਾਣਾ ਹੈ ਫਿਰ ਮੈਂ ਔਰ ਭਈਆ ਰਲ ਕੇ ਚਾਚੂ ਜੀ ਦੋਨੇ ਬਾਈ ਖਿਦਮਤ ਕਰਾਂਗੇ ਅਤੇ ਅੱਲਾ ਪਾਕ ਚਾਚੂ ਨੂੰ ਸਿਹਤ ਤੰਦਰੁਸਤੀ ਦੇਵੇ ਔਰ ਦੇਖਣ ਵਾਲੇ ਸਾਰੇ ਭੈਣ ਭਾਈ ਵੀ ਚਾਚੂ ਜੀ ਲਈ ਬਹੁਤੀ ਬਹੁਤੀ ਦੁਆ ਕਰਿਓ ਅਤੇ ਅੱਲਾ ਪਾਕ ਨੂੰ ਪਤਾ ਨਹੀਂ ਕਿਹਦੀ ਦੁਆ ਕੀਤੀ ਹੋਈ ਅੱਲਾ ਪਾਕ ਕਬੂਲ ਕਰੇ ਅਤੇ ਦੁਆ ਕਰਨੀ ਚਾਹੀਦੀ ਆ ਅਤੇ ਮੇਰੇ ਦੇਖਣ ਵਾਲੇ ਸਾਰੇ ਭੈਣ ਭਾਈ ਚਾਚੂ ਵਾਸਤੇ ਬਹੁਤੀ ਬਹੁਤੀ ਦੁਆ ਕਰਿਓ ਕਿ ਚਾਚੂ ਬਿਲਕੁਲ ਠੀਕ ਠਾਕ ਹੋ ਜੇ ਔਰ ਹੋਰ ਵੀ ਕੋਈ ਜਿਹੜੇ ਮਰੀਜ਼ ਆ ਅੱਲਾ ਪਾਕ ਉਹਨਾਂ ਦੀ ਸਿਹਤ ਔਰ ਤੰਦਰੁਸਤੀ ਤਾਂ ਫਰਮਾਏ ਆਮੀਨ ਸੁਮਾ ਆਮੀਨ ਅੱਛਾ ਵੀ ਘਰ ਵਾਸਤੇ ਸਮਾਨ ਮੈਂ ਕੰਮਾਂ ਲੈ ਲਿਆ ਆ ਅਤੇ ਹੁਣ ਜਾਣ ਲੱਗੇ ਘਰ ਅਤੇ ਜਿਹੜਾ ਸਮਾਨ ਲਿਆ ਘਰ ਜਾ ਕੇ ਦਿਖਾਲਦੇ ਹਾਂ ਅਤੇ ਮੈਂ ਸ਼ਹਿਰ ਆਇਆ ਹੋਵਾਂ ਛੱਲੀ ਮੈਨੂੰ ਕਾਫੀ ਪਸੰਦ ਆ ਛੱਲੀ ਤਾਂ ਮੈਂ ਲਾਜ਼ਮੀ ਖਾਣੀ ਹੁੰਦੀ ਇਹਨਾਂ ਭਾਈਆਂ ਕੋਲੋਂ ਅੱਛੀ ਤਰ੍ਹਾਂ ਤਾਜ਼ੀ ਬਣਾ ਕੇ ਨਰਮ ਛੱਲੀ ਉੱਪਰ ਮਸਾਲਾ ਲਗਾ ਕੇ ਖਾਂਦੇ ਹਾਂ ਅਤੇ ਚੱਲਦੇ ਹਾਂ ਆਈ ਲਵ ਯੂ ਸ਼ੁਕਰੀਆ ਨਾਲ ਸਫ਼ਰ ਕਰੀ ਚੱਲਾਂਗੇ ਅਤੇ ਨਾਲੇ ਜਾਂਦੇ ਛੱਲੀ ਖਾਈ ਜਾਵਾਂਗੇ ਅੱਛਾ ਵੀ ਘਰ ਪਹੁੰਚਿਆ ਮੈਂ ਘਰ ਪਹੁੰਚ ਗਿਆ ਵੀ ਅੱਲਾ ਦੇ ਫਸਲ ਅਗਰ ਮੈਂ ਖੈਦ ਕਰੀ ਅਤੇ ਨਾਲੇ ਅਤੇ ਅੱਛਾ ਵੀ ਅੱਬੂ ਅੰਮੀ ਜੀ ਵਾਸਤੇ ਖਜੂਰਾਂ ਬੱਚਿਆਂ ਵਾਸਤੇ ਸੇਬ ਲੈ ਕੇ ਆਇਆ ਔਰ ਅੰਮੀ ਜੀ ਵਾਸਤੇ ਇੱਕ ਅੱਛਾ ਵੀ ਬੜੀ ਫਿਲਮ ਲੈ ਕੇ ਆਇਆ ਮੰਮੀ ਜੀ ਕਹਿੰਦੀ ਮੈਂ ਜਦੋਂ ਵੀ ਹੁੱਕਾ ਧਰਦੀ ਹਾਂ ਹੁੱਕਾ ਮੇਰਾ ਨਾ ਘੱਟ ਤਾਕਦਾ ਆ ਅਤੇ ਇਸ ਲਈ ਫਿਰ ਮੈਂ ਅੱਛੀ ਬੜੀ ਵਾਲੀ ਚਿਲਮ ਲਿਆ ਮੰਮੀ ਜੀ ਸਟੀਲ 'ਚ ਇੱਕ ਇਸ ਤਰ੍ਹਾਂ ਦੀ ਨਿਕੰਮੀ ਮਿਲਦੀ ਸੀ ਉਹਦੀ ਪੱਤਰੀ ਦੀ ਇਹ ਟੋਟਲ ਸਟੀਲ ਦੀ ਆ ਮਤਲਬ ਪੈਟਰਨ ਮੇਰੀ ਪੈਟੀ ਵਾਲੀ ਚਾਦਰ ਨਹੀਂ ਹੁੰਦੀ ਹੈਗੀ ਇਹ ਗੱਲਾਂ ਵੀ ਉਸ ਦਾ ਬਣਿਆ ਹੋਇਆ ਆਲਾ ਅਤੇ ਉੱਪਰਲਾ ਜਿਹੜਾ ਹੁੰਦਾ ਆ ਆਹ ਸੱਜਾ ਜਿਹਾ ਇਸਦਾ ਟੋਪੀ ਵਗੈਰਾ ਜਿਹੜੀ ਜੋ ਚੀਜ਼ ਜਿਹਨੂੰ ਕਹਿੰਦੇ ਹੋਣਗੇ ਉਹ ਵੀ ਇਸ ਦੀ ਬਣੀ ਹੋਈ 'ਚ ਪੈਟੀਆਂ ਵਾਲੀ ਚਾਦਰ ਦੀ ਬੜੀ ਵਾਲੀ ਕਹਿ ਲਿਆ ਟਮਾਟਰ ਅਤੇ ਮਟਰ ਟਮਾਟਰ ਮਿਰਚਾਂ ਅਤੇ ਅਦਰਕ ਨਾਲ ਅਤੇ ਹੋਰ ਪਿਆਜ਼ ਅਤੇ ਕੇਲੇ ਕੇਲੇ ਬੱਚਿਆਂ ਨੂੰ ਨਾ ਦਿਖਾਇਓ ਬੱਚਿਆਂ ਦੇ ਕੇਲੇ ਨਾਲ ਲਾ ਦੇ ਛੁਪਾ ਲਓ ਅਤੇ ਨਹੀਂ ਤਾਂ ਵੈਸੇ ਕੰਮ ਹੋਇਆ ਬੱਚਿਆਂ ਨੂੰ ਅਤੇ ਬੱਚੇ ਹੱਟਦੇ ਕੋਈ ਨਹੀਂ ਆ ਗਏ ਬੱਚਿਆਂ ਵਾ ਅਮੀਆਂ ਵਾਸਤੇ ਕੇਲੇ ਮੋਜ ਬੱਚਿਆਂ ਨੂੰ ਦੇਣਗੇ ਬੱਚਿਆਂ ਨੂੰ ਜ਼ੁਕਾਮ ਹੋਇਆ ਇਹ ਪਿਆਜ਼ ਇਹ ਫਲੈਕਸ ਵਾਲ ਦੀ ਜਿਹੜੀ ਡੋਰੀ ਹੁੰਦੀ ਨਹੀਂ ਫਲੈਕਸ ਵਾਲ ਦਾ ਉੱਪਰਲਾ ਟਿੱਕੀ ਦੀ ਫਲੈਕਸ ਵਾਲ ਦੇ ਨਿਕਲ ਗਿਆ 2-50 ਹਜ਼ਾਰ ਤੱਕ ਮਿਲਿਆ ਸਰ 6-7 ਦਾ ਸੀ ਨਾ ਬੋਰ ਆਪਣਾ 6-7 ਦੇ ਲਿਆ ਆ 8 ਦਾ ਮੈਂ ਕਿਸੇ ਨੇ 8 ਵਾਲੀ ਕਰ ਦੋ ਉਹਨੇ ਕਹਿੰਦੀ ਇਹੀ ਪੈਣੀ ਇਹ ਪਿਆਜ਼ ਮਾਂ ਸਹਿੰਦੇ ਆ ਲੇਕਿਨ ਪਿਆਜ਼ ਪੱਕੇ ਹੋਇਆ ਪੂਰਾ ਅੱਛਾ ਪਿਆਜ਼ ਆ ਹਾਂਜੀ ਸਾਂਭ ਲਓ ਫਿਰ ਚੀਜ਼ਾਂ ਨਹੀਂ ਬਾ ਕੀ ਕਰਦੇ ਪਏ ਬੇਟਾ ਕਿਹਨੂੰ ਨਵੀਤ ਆਇਆ ਹੋਇਆ ਨਹੀਂ ਆਇਆ ਨਾ ਉਹਨੇ ਸੁਬੂ ਆਈ ਗੱਲ ਚ ਨਹੀਂ ਆਉਣਾ ਉਸਨੇ ਫਿਰ ਹੈ ਫਿਰ ਅੱਜ ਨਹੀਂ ਨਾ ਆਉਣਾ ਤੈਨੂੰ ਹੁਣ ਤੱਕ ਆਇਆ ਨਹੀਂ ਆਇਆ ਸੁਬੂ ਆ ਜਾਏਗਾ ਹਾਂਜੀ ਜੀ ਕਿਸੇ ਅਗਲੀ ਤੇਰੀ ਸੈਕਲ ਤੈਨੂੰ ਪਤਾ ਤੂੰ ਕਿੱਥੇ ਰੱਖੀ ਬੇਟਾ ਮੈਨੂੰ ਕੀ ਪਤਾ ਮੋਇਜ਼ਾ ਉਹ ਸਾਹਮਣੇ ਮੇਰੇ ਮੁਰਗੇ ਉਹ ਜਿਹੜਾ ਸੀ ਬਾਜਰਾ ਨਿਕਾਲਿਆ ਸੀ ਨਾ ਫਰੈਸ਼ ਵਾਲੇ ਨਾਲ ਉਹਨਾਂ ਜਿਹੜਾ ਬਾਜਰਾ ਸੀ ਉਹ ਚੁੱਕਦੇ ਪਏ ਆ ਉਹ ਦੇਖ ਆਪਣੇ ਪੰਜੇ ਮਾਰ ਕੇ ਨਾ ਜਗ੍ਹਾ ਪਹਿਲਾਂ ਉਹ ਫੋਲਦੇ ਆ ਤੇ ਉਸ ਤੋਂ ਬਾਅਦ ਫਿਰ ਜਿਹੜੇ ਉਹਨਾਂ ਨੂੰ ਦਾਣੇ ਨਿਕਲਦੇ ਨਾ ਬਾਜਰੀ ਦੋ ਖਾਂਦੇ ਪਏ ਸਾਰੇ ਮੁਰਗੀਆਂ ਮੁਰਗੇ ਉਧਰ ਹੀ ਆ ਅੱਛਾ ਮੇਰੀ ਧੀ ਰਾਣੀ ਆਪਣੇ ਮੋਟਰਸਾਈਕਲ ਸਾਫ਼ ਕਰਦੀ ਪਈ ਨਵਾਂ ਲਿਆ ਸੀ ਅੱਛਾ ਅੱਛੀ ਤਰ੍ਹਾਂ ਸਾਫ਼ ਕਰਨਾ ਹੈ ਕਰ ਲਾ ਤੁਸੀਂ ਮੋਟਰਸਾਈਕਲ ਨੂੰ ਚਾਬੀ ਲਾਉਂਦੇ ਉਸਨੂੰ ਇਹ ਚਾਬੀ ਨਹੀਂ ਲੱਗਣੀ ਹੈਗੀ 1-5 ਦੀ ਉਹਨੂੰ ਲੱਗੇਗੀ ਇਹਨੂੰ ਜ਼ਿਮਕੋ ਵਾਲੀ ਚਾਬੀ ਇਸ ਦੀ ਆਪਣੀ ਚਾਬੀ ਲੱਗੇਗੀ ਨਾ ਬੇਟਾ ਇਹਨੂੰ ਉਹਦੀ ਚਾਬੀ ਤਾਂ ਨਹੀਂ ਲੱਗਣੀ ਨਾ
ਨਾ ਟੈਂਕੀ ਤੇ ਚੱਪ ਮਾਰ ਨਾ ਅੱਗੇ ਮੈਂ ਸਾਫ ਕੀਤਾ ਹੈ ਸ਼ਿਟ ਐ ਨਹੀਂ ਲੱਗਣੀ ਬਟਾ ਇਹਨੂੰ ਲਾ ਦੇ ਨਹੀਂ ਲੱਗਦੀ ਸ਼ੋਨੀ ਇਹਨੂੰ ਲੱਗ ਜੂ ਨਹੀਂ ਬਾਹਰ ਸੱਤ ਮਾਨੀ ਓ ਲੜੀ ਓ ਗੰਦੇ ਵਿੱਚ ਓਏ ਓਏ ਨਾ ਗੰਦੇ ਲੜੀ ਤੇਰੀ ਓਏ ਓਏ ਸਬਰ ਕਰੋ ਅੱਛਾ ਵੀ ਹੀਬਾ ਮੋਸਲ ਸਾਫ ਕਰ ਰਹੀ ਹੈ ਤੇ ਮੋਸਲ ਸਾਫ ਕਰਦੀ ਹੀ ਪਰ ਮੋਇਸ ਝਗੜ ਪਏ ਮੋਇਸ ਕਹਿੰਦਾ ਸੀ ਮੈਂ ਚਾਬੀ ਲੈ ਕੇ ਮੋਟਰ ਬਾਈਕ ਨੂੰ ਚਾਬੀ ਲਗਾ ਕੇ ਬਾਈਕ ਉੱਪਰ ਬਹਿਣਾ ਤੇ ਹਿੱਬਾ ਕਹਿੰਦੀ ਸੀ ਨਹੀਂ ਨਵਾਂ ਬਾਈਕ ਖਰਾਬ ਹੁੰਦਾ ਸੀ ਚਾਬੀ ਨਾਲ ਸਟੇਜ ਉੱਪਰ ਟੈਂਕੀ ਉੱਪਰ ਚੀਟਾ ਮਾਰ ਦਿੰਦੀ ਹਾਂ ਮੈਂ ਸਾਫ਼ ਕਰ ਰਹੀ ਹਾਂ ਅਤੇ ਇਸ ਉੱਪਰ ਨਹੀਂ ਬਹਿਣਾ ਤੂੰ ਸਿਆਣੀ ਧੀ ਆਵੇ ਨਾ ਮੇਰੀ ਬੀਬੀ ਧੀ ਆ ਬੀਬੀ ਧੀ ਨੂੰ ਪਤਾ ਕਿ ਫਿਰ ਕੌਣ ਸਿਆਣਾ ਕੌਣ ਹੈ ਤੂੰ ਸੋਹਣਾ ਬੇਟਾ ਆ ਤੇ ਸਿਆਣਾ ਪੁੱਤ ਕਿਹੜਾ ਮੇਰਾ ਤੇ ਅੱਜ ਦੀ ਸਾਡੀ ਵੀਡੀਓ ਸੀ ਇੱਥੇ ਤੱਕ ਹੀ ਅਗਰ ਸਾਡੀ ਇਹ ਵੀਡੀਓ ਸਾਡੇ ਬਹਿਣਾ ਬਾਈ ਨੂੰ ਅੱਛੀ ਲੱਗੇ ਇਸ ਨੂੰ ਲਾਈਕ ਔਰ ਸ਼ੇਅਰ ਕਰਿਓ ਔਰ ਇਸ ਦੇ ਨਾਲ ਜਿਨ੍ਹਾਂ ਬਹਿਣਾ ਬਾਈ ਨੇ ਅੱਜ ਤੱਕ ਆਵਾਸ ਵੀਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ ਅਗਰ ਸਾਡੇ ਚੈਨਲ ਸਬਸਕ੍ਰਾਈਬ ਕੀਤਾ ਤਾਂ ਨਾਲ ਘੰਟੀ ਦੇ ਬਟਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਅਸੀਂ ਜਿਹੜੀ ਵੀ ਨਵੀਂ ਵੀਡੀਓ ਬਣਾਵਾਂਗੇ ਉਸਦਾ ਨੋਟੀਫਿਕੇਸ਼ਨ ਤੁਹਾਨੂੰ ਪਰਫੈਕਟ ਮਿਲਦਾ ਰਹੇਗਾ ਅਤੇ ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਉਦ ਤੱਕ ਆਪਣਾ ਔਰ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖਿਓ ਅਤੇ ਆਪਣੇ ਆਵਾਸ ਵੀਰ ਨੂੰ ਰੱਖਿਆ ਦੁਆਵਾਂ ਯਾਦ ਅੱਲਾ ਹਾਫਿਜ਼ ਅੱਲਾ ਨਿਗਾ